हाँ जी, एक बार फिर तो स्वागत है जी तुहाडा पंजाबी शेयर बाज़ार चैनल ते। सो चलो जी आपां अज दी क्लास स्टार्ट करते हैं। हाँ जी, जिहड़ा अज दा टॉपिक है अपना वो आपां ट्रेडिंग नूं लैके ते जिवें आपां तुहानूं दस्सिया सी कैंडल स्टिक नूं लैके जां ट्रेडिंग ते इन्वेस्टमेंट दे विच की फर्क है, इहदे अकॉर्डिंग डिस्कशन करनी आपां ने। जां जिवें ट्रेडिंग ਦੀਆਂ टाइप्स की नेगियां ਤੇ ट्रेडर ਦੀਆਂ टाइप्स की नेगियां, ठीक है। ये छोटे छोटे पॉइंट ने ਜਿਹੜੇ मतलब कि थोड़े ਜਿਹੇ ਆਪਾਂ ਜੇ माइंड ਦੇ ਵਿੱਚ ਬਿਠਾ ਕੇ ਰੱਖਾਂਗੇ ਤਾਂ ਅੱਗੇ ਜਾ ਕੇ ਸਾਨੂੰ ਦਿੱਕਤ ਨਹੀਂ ਆਊਗੀ, ਹੈ ਨਾ। ਤੇ ਸੋ ਜੇ ਕੋਈ ਪੁਆਇੰਟ ਦੀ ਨਹੀਂ ਸਮਝ ਆਉਂਦੀ ਤਾਂ ਤੁਸੀਂ ਨੋਟ ਡਾਊਨ ਕਰ ਲਿਆ ਕਰੋ, ਅਦਰਵਾਈਜ਼ ਜੋ ਰਿਕਾਰਡਡ ਵੀਡੀਓ ਹੁੰਦੀ ਹੈ ਤੇ ਉਹਦੇ ਵਿੱਚ ਚੈੱਕ ਕਰਕੇ ਤੁਸੀਂ ਇਹ ਚੀਜ਼ਾਂ ਨੂੰ ਨੋਟ ਡਾਊਨ ਕਰ ਲਿਆ ਕਰੋ ਇੱਕ ਵਾਰ, ਤਾਂ ਕਿ ਇਨ ਫਿਊਚਰ ਇਹ ਕਿਉਂਕਿ ਜਦੋਂ ਆਪਾਂ ਕਲਾਸ ਲਾਉਂਦੇ ਹਾਂ ਉਦੋਂ ਬਾਅਦ ਦੇ ਵਿੱਚ ਤਾਂ ਆਪਣੇ ਦਿਮਾਗ ਦੇ ਵਿੱਚ ਰਹਿੰਦਾ ਹੈ, ਬਟ ਬਾਅਦ ਦੇ ਵਿੱਚ ਉਹ ਚੀਜ਼ਾਂ ਸਕਿਪ ਹੋਣ ਲੱਗਦੀਆਂ, ਹੈ ਨਾ। ਤੇ ਤਾਂ ਕਰਕੇ ਤੇ ਗੱਲ ਕਰਨ ਲੱਗੇ ਆਪਾਂ ਟ੍ਰੇਡਿੰਗ ਦੀ ਕਿ ਟ੍ਰੇਡਿੰਗ ਹੁੰਦੀ ਕੀ ਹੈ, ਠੀਕ ਹੈ। ਹੁਣ ਇਹਦਾ ਮਤਲਬ ਕੀ ਹੈ ਕਿ ਜਦੋਂ ਆਪਾਂ ਕੋਈ ਵੀ ਫਾਈਨੈਂਸ਼ੀਅਲੀ ਐਸੈਟਸ ਹੈ, ਜਿਵੇਂ ਆਪਾਂ ਕਹਿ ਦਈਏ ਕਿ ਤੁਹਾਡੇ ਕੋਲ ਗੱਲ ਹੋ ਰਹੀ ਹੈ ਸ਼ੇਅਰ ਦੀ, ਕੋਮੋਡਿਟੀ ਅਤੇ ਕਰੰਸੀ। ਕੋਮੋਡਿਟੀ ਅਤੇ ਕਰੰਸੀ ਬਾਰੇ ਆਪਾਂ ਅੱਗੇ ਜਾ ਕੇ ਪੜ੍ਹਦੇ ਹਾਂ ਇਸੇ ਕਲਾਸ ਦੇ ਵਿੱਚ, ਸ਼ੇਅਰ ਬਾਰੇ ਆਲਰੇਡੀ ਪੜ੍ਹੇ ਹੋਏ ਹਾਂ। ਅਤੇ ਕਿ ਜਦੋਂ ਅਸੀਂ ਸ਼ੇਅਰ ਦੀ ਮੰਨ ਕੇ ਚੱਲਦੇ ਆਪਾਂ ਸ਼ੇਅਰ ਨੂੰ ਬਾਏ ਜਾਂ ਸੈੱਲ ਕਰਦੇ ਹਾਂ ਤਾਂ ਉਹਨੂੰ ਕੀ ਬੋਲਦੇ ਹਾਂ ਅਸੀਂ, ਟ੍ਰੇਡਿੰਗ ਬੋਲ ਦਿਆਂਗੇ। ਅਤੇ ਉਹਦੇ ਵਿੱਚੋਂ ਮੇਨ ਸਾਡਾ ਪਰਪਸ ਕੀ ਹੁੰਦਾ ਕਿ ਅਸੀਂ ਉਹਦੇ ਵਿੱਚੋਂ ਪ੍ਰੋਫਿਟ ਲੈਣ ਵਾਸਤੇ ਸ਼ੇਅਰ ਨੂੰ ਬਾਏ ਕਰਦੇ ਹਾਂ ਔਰ ਪ੍ਰੋਫਿਟ ਲੈ ਕੇ ਉਹਦੇ ਵਿੱਚੋਂ ਨਿਕਲ ਜਾਂਦੇ ਹੈਗੇ। ਸੋ ਹੁਣ ਜਦੋਂ ਆਪਾਂ ਟ੍ਰੇਡਿੰਗ ਕਰਦੇ ਹਾਂ ਤਾਂ ਆਪਾਂ ਕੀ ਹੁੰਦੇ ਹਾਂ, ਇੱਕ ਟ੍ਰੇਡਰ ਹੁੰਦੇ ਹਾਂ। ਬਟ ਟ੍ਰੇਡਰ ਦੀ ਵੀ ਅਲੱਗ-ਅਲੱਗ ਕਿਸਮਾਂ ਨੇ, ਅਤੇ ਕਿ ਕੋਈ ਜਿਵੇਂ ਆਪਾਂ ਨੂੰ ਕਹਿ ਦਈਏ ਕਿ ਇਹ ਬੰਦਾ ਸਕੈਲਪਰ ਹੈ, ਇਹ ਸਵਿੰਗ ਟ੍ਰੇਡਰ ਹੈ, ਇਹ ਮੰਨ ਕੇ ਚੱਲੋ ਕਹਿ ਦਈਏ ਕਿ ਪੋਜੀਸ਼ਨਲ ਟ੍ਰੇਡਰ ਹੈ ਜਾਂ ਇੰਟਰਾਡੇ ਟ੍ਰੇਡਰ ਹੈ। ਇਹਨਾਂ ਦੇ ਵਿੱਚ ਫਰਕ ਕੀ ਹੈ ਉਹ ਚੀਜ਼ਾਂ ਆਪਾਂ ਥੋੜ੍ਹੇ ਜਿਹਾ ਡਿਟੇਲ ਦੇ ਵਿੱਚ ਸਮਝਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰਨ ਲੱਗੇ ਆਪਾਂ ਸਕੈਲਪਿੰਗ ਦੀ। ਦੇਖੋ ਜਿਹੜਾ ਚਾਰਟ ਹੈ, ਜਿਹੜਾ ਆਪਾਂ ਨੇ ਸਟੱਡੀ ਕਰਨਾ ਹੈ ਜਾਂ ਜਿੰਨਾ ਕੁ ਕੱਲ੍ਹ ਦੇਖਿਆ, ਉਹ ਸਾਰੇ ਦਾ ਸਾਰਾ ਸਾਰਿਆਂ ਵਾਸਤੇ ਸੇਮ ਹੀ ਰਹਿੰਦਾ ਹੈ, ਚਾਹੇ ਉਹ ਕੋਈ ਸਕੈਲਪਰ ਹੈ, ਚਾਹੇ ਉਹ ਕੀ ਆਪਣਾ ਕੀ ਇੰਟਰਾਡੇ ਟ੍ਰੇਡ ਕਰ ਰਿਹਾ, ਸਵਿੰਗ ਟ੍ਰੇਡ ਕਰ ਰਿਹਾ ਜਾਂ ਪੋਜੀਸ਼ਨਲ ਟ੍ਰੇਡ ਕਰ ਰਿਹਾ। ਬਟ ਇਹਨਾਂ ਦੇ ਵਿੱਚ ਫ਼ਰਕ ਕੀ ਹੈ, ਸਕੈਲਪਰ ਕੀ ਹੁੰਦਾ ਹੈ ਕਿ ਜਦੋਂ ਉਹ ਬਹੁਤ ਜ਼ਿਆਦਾ ਆਪਾਂ ਕਹਿ ਦਈਏ ਕਿ ਵੱਡੀ ਅਮਾਊਂਟ ਦੇ ਨਾਲ ਟ੍ਰੇਡ ਕਰਦਾ ਹੈ, ਬਟ ਉਹਦਾ ਕੀ ਹੁੰਦਾ ਇੱਕ ਲੌਜਿਕ ਇਹ ਹੁੰਦਾ ਕਿ ਕੁਛ ਕੁ ਮਿੰਟ ਤੱਕ ਜਾਂ ਆਪਾਂ ਕਹਿ ਦਈਏ ਕਿ ਸਕਿੰਟਾਂ ਦੇ ਵਿੱਚ ਹੀ ਪ੍ਰਾਈਸ ਦਾ ਜਿਹੜਾ ਮੂਵਮੈਂਟ ਹੈ, ਸਪੋਜ਼ ਕਰੋ ਕਿ ਉਹਨੇ 2 ਲੱਖ ਰੁਪਇਆ ਜਾਂ 5 ਲੱਖ ਰੁਪਇਆ ਕਿਸੇ ਸ਼ੇਅਰ 'ਤੇ ਲਾਤਾ ਔਰ ਉਹਦੇ ਜਦੋਂ ਉਹਨੂੰ 1 ਜਾਂ 2 ਪੁਆਇੰਟ ਮਿਲੇ ਤਾਂ ਅਮਾਊਂਟ ਜ਼ਿਆਦਾ ਹੋਣ ਕਰਕੇ ਉਹਨੂੰ ਪ੍ਰੋਫਿਟ ਵੀ ਵਧੀਆ ਹੋ ਗਿਆ ਅਤੇ ਉਹਨੇ ਕੀਤਾ ਨਾਲ ਦੀ ਨਾਲ ਉਹਨੂੰ ਮਤਲਬ ਕਿ ਆਪਣਾ ਪ੍ਰੋਫਿਟ ਬੁੱਕ ਕਰਕੇ ਉਹਦੇ ਵਿੱਚੋਂ ਨਿਕਲ ਗਿਆ। ਮੀਨਸ ਕਿ ਸਕੈਲਪਰ ਦਾ ਕੰਮ ਕੀ ਹੁੰਦਾ ਹੈ, ਬਹੁਤ ਥੋੜ੍ਹੇ ਸਮੇਂ ਲਈ ਟ੍ਰੇਡ ਕਰਨਾ, ਵੀ ਇੱਕ ਟ੍ਰੇਡ ਨੂੰ ਜ਼ਿਆਦਾ ਟਾਈਮ ਲੰਬਾ ਨਾ ਲੈ ਕੇ ਜਾਣਾ। ਉਹ ਆਪਾਂ ਕਹਿ ਦਈਏ ਕਿ 5-4 ਮਿੰਟਾਂ ਦੇ ਵਿੱਚ ਜਾਂ ਸਕਿੰਟਾਂ ਦੇ ਵਿੱਚ ਹੀ ਟ੍ਰੇਡ ਨੂੰ ਕੱਟ ਕਰ ਦੇਣਾ, ਉਹਨੂੰ ਸਕੈਲਪਰ ਬੋਲਦੇ ਹਾਂ। ਬਟ ਟ੍ਰੇਡ ਕਰਨ ਦਾ ਕੰਸੈਪਟ ਆਪਣਾ ਉਹੀ ਹੈ, ਉਹੀ ਪਲੇਟਫਾਰਮ ਹੋਊਗਾ ਜਿਹਦੇ ਵਿੱਚ ਸਾਰਿਆਂ ਨੇ ਟ੍ਰੇਡ ਕਰਨੀ ਹੈ, ਅਤੇ ਉਹੀ ਆਪਣੇ ਜਿਹੜੇ ਬਾਇੰਗ ਆਰਡਰ ਵਾਲਾ ਜੋ ਵੀ ਹੈਗਾ ਕੰਸੈਪਟ ਆਪਣਾ, ਜਿੱਥੋਂ ਆਪਣੇ ਬਾਏ ਜਾਂ ਸੈੱਲ ਕਰਨਾ ਹੈ, ਸਾਰੇ ਦਾ ਸਾਰਾ ਮੈਥਡ ਸੇਮ ਰਹੂਗਾ। ਬਟ ਇਹਨਾਂ ਦਾ ਫਰਕ ਕੀ ਹੈ ਕਿ ਟਾਈਮ ਦੇ ਅਕੋਰਡਿੰਗ ਮਤਲਬ ਕਿ ਇਹਨਾਂ ਦੇ ਆਪਾਂ ਟਾਈਪਸ ਕੀ ਹੈ ਟ੍ਰੇਡਰ ਦੇ ਚੇਂਜ ਹੁੰਦੇ ਰਹਿੰਦੇ ਆ। ਜਿਵੇਂ ਜਿਹੜਾ ਘੱਟ ਸਮੇਂ ਲਈ ਟ੍ਰੇਡ ਕਰਦਾ ਉਹਨੂੰ ਅਸੀਂ ਸਕੈਲਪਰ ਬੋਲਦੇ ਹਾਂ, ਅਤੇ ਇੱਕ ਹੈਗਾ ਇੰਟਰਾਡੇ ਟ੍ਰੇਡਿੰਗ। ਇੰਟਰਾਡੇ ਟ੍ਰੇਡਿੰਗ ਦੇ ਵਿੱਚ ਕੀ ਹੁੰਦਾ ਹੈ, ਜਦੋਂ ਅਸੀਂ ਇੱਕ ਦਿਨ ਤੱਕ ਹੋਲਡ ਕਰ ਸਕਦੇ ਹਾਂ। ਸਪੋਜ਼ ਕਰੋ ਕਿ ਅਸੀਂ ਨੇ ਮੋਰਨਿੰਗ ਦੇ ਵਿੱਚ ਕੋਈ ਸਟਾਕ ਪਰਚੇਜ਼ ਕੀਤਾ, ਉਦੋਂ ਬਾਅਦ ਦੇ ਵਿੱਚ ਸਾਨੂੰ ਕੋਈ ਉਮੀਦ ਸੀ ਕਿ ਸ਼ਾਮ ਤੱਕ, ਜਿਵੇਂ ਤੁਹਾਨੂੰ ਪਤਾ ਹੈ ਕਿ ਜਿਹੜਾ ਸ਼ੇਅਰ ਮਾਰਕੀਟ ਦਾ ਆਪਣਾ ਇੰਡੀਅਨ ਸ਼ੇਅਰ ਮਾਰਕੀਟ ਦਾ ਟਾਈਮ ਹੈ ਸਵੇਰੇ 9:15 ਤੋਂ ਲੈ ਕੇ ਸ਼ਾਮ ਦੇ 3:15 ਵਜੇ ਤੱਕ ਹੈ। ਸੋ ਉਹਦੇ ਵਿੱਚ ਸਪੋਜ਼ ਕਰੋ ਉਹਨੇ 10 ਵਜੇ ਟ੍ਰੇਡ ਲੈਤੀ, 11 ਵਜੇ ਟ੍ਰੇਡ ਲੈਤੀ ਔਰ ਉਹਨੂੰ ਇੱਕ ਉਮੀਦ 'ਤੇ ਵੀ ਹਾਂ ਇੱਥੇ ਜਾ ਕੇ ਮੇਰਾ ਪ੍ਰੋਫਿਟ ਬੁੱਕ ਕਰਨਾ ਹੈ, ਜਾਂ ਜੋ ਵੀ ਉਹਦੇ ਮਾਈਂਡ ਸੈੱਟ ਹੁੰਦਾ ਉਹਦੇ ਅਕੋਰਡਿੰਗ ਉਹ ਥੋੜ੍ਹਾ ਜਿਹਾ ਲੰਮਾ ਟਾਈਮ ਟ੍ਰੇਡ ਦੇ ਵਿੱਚ ਟ੍ਰੇਡ ਨੂੰ ਹੋਲਡ ਕਰਕੇ ਰੱਖਦਾ, ਤਾਂ ਉਹਨੂੰ ਕੀ ਬੋਲਦੇ ਆਪਾਂ, ਇੰਟਰਾਡੇ ਟ੍ਰੇਡਿੰਗ, ਜਾਂ ਆਪਾਂ ਕਹਿ ਦਈਏ ਕਿ ਇੰਟਰਾਡੇ ਟ੍ਰੇਡਰ। ਹੁਣ ਆ ਗਈ ਇੱਕ ਸਵਿੰਗ ਟ੍ਰੇਡਰ। ਸਵਿੰਗ ਟ੍ਰੇਡਿੰਗ ਦੇ ਵਿੱਚ ਕੀ ਹੈ, ਜਦੋਂ ਕਿਸੇ ਸਟਾਕ ਨੂੰ, ਸਟਾਕ ਉਹੀ ਹੋਗਾ ਜਿਹਦੀ ਆਪਾਂ ਗੱਲ ਆਲਰੇਡੀ ਕਰ ਰਹੇ ਹਾਂਗੇ, ਉਹਨੂੰ ਥੋੜ੍ਹਾ ਜਿਹਾ ਹੋਰ ਲੰਬੇ ਸਮੇਂ ਲਈ ਆਪਾਂ ਹੋਲਡ 'ਤੇ ਰੱਖਦੇ ਹਾਂ। ਸਪੋਜ਼ ਕਰੋ 1 ਦਿਨ ਤੋਂ ਵੱਧ ਕੇ 2 ਦਿਨ ਹੋ ਗਿਆ, ਹਫ਼ਤਾ ਹੋ ਗਿਆ, ਉਹ ਲੰਬੇ ਟਾਈਮ ਵਾਸਤੇ ਥੋੜ੍ਹਾ ਜਿਹਾ ਉਹਨੂੰ ਹੋਲਡ ਕਰਕੇ ਰੱਖਦੇ ਹਾਂ, ਤਾਂ ਉਹਨੂੰ ਕੀ ਕਹਿੰਦੇ ਹਾਂ ਅਸੀਂ, ਸਵਿੰਗ ਟ੍ਰੇਡਿੰਗ। ਅਤੇ ਤੀਜਾ ਕੀ ਆ ਗਿਆ, ਪੋਜੀਸ਼ਨਲ। ਪੋਜੀਸ਼ਨਲ ਦੇ ਵਿੱਚ ਕੀ ਹੁੰਦਾ, ਜਦੋਂ ਅਸੀਂ ਉਸੇ ਸਟਾਕ ਨੂੰ, ਮੀਨਸ ਕਿ ਸਟਾਕ ਉਹੀ ਹੈ, ਕਨਸੈਪਟ ਉਹੀ ਹੈ, ਚਾਰਟ ਉਹੀ ਹੈ, ਕੈਂਡਲਸ ਉਹੀ ਨੇ, ਮੀਨ ਚੇਂਜ ਕੁਛ ਵੀ ਨਹੀਂ ਹੋਇਆ। ਚੇਂਜ ਕੀ ਹੋ ਰਿਹਾ, ਸਿਰਫ ਟਾਈਮ। ਜਦੋਂ ਉਸੇ ਨੂੰ ਥੋੜ੍ਹਾ ਜਿਹਾ ਲੰਬੇ ਟਾਈਮ ਪੀਰੀਅਡ ਵਾਸਤੇ ਅਸੀਂ ਹੋਲਡ ਕਰਕੇ ਰੱਖਦੇ ਹਾਂ ਤਾਂ ਉਹਨੂੰ ਅਸੀਂ ਕੀ ਬੋਲਦੇ ਹਾਂ, ਪੋਜੀਸ਼ਨਲ ਟ੍ਰੇਡਿੰਗ। ਇਹ ਸਾਰੇ ਦੀ ਸਾਰੀਆਂ ਜਿਹੜੀਆਂ ਇਹਦੇ ਟਾਈਪਸ ਨੇਗੀਆਂ ਇਹ ਸਿਰਫ ਟਾਈਮ ਦੇ ਨਾਲ ਹੀ ਚੇਂਜ ਹੁੰਦੀਆਂ ਨੇ। ਕੋਈ ਇਹ ਨਹੀਂ ਕਹਿ ਸਕਦੇ ਆਪਾਂ
कि जे कोई स्कैल्पिंग कर रहा है वो किसी होर प्लेटफॉर्म तो कर रहा है, तो इंट्राडे वाला किसी होर प्लेटफॉर्म पर है, तो ਜਾਂ ਸਵਿੰਗ ਵਾਲਾ ਜਾਂ ਪੋਜੀਸ਼ਨ ਵਾਲਾ ਵੀ ਅਲੱਗ-ਅਲੱਗ, ਜਾਂ ਇਹਨਾਂ ਕੋਲੇ ਕਹਿ ਦਈਏ ਆਪਾਂ ਕਿ ਬ੍ਰੋਕਰ ਅਲੱਗ-ਅਲੱਗ ਚੂਜ਼ ਕਰ ਰਹੇ ਨੇ, ਉਹਨਾਂ ਦਾ ਕੋਈ ਮੈਟਰ ਨਹੀਂ। ਫਿਰ ਫ਼ਰਕ ਕੀ ਹੈ, ਸਿਰਫ ਟਾਈਮ ਦਾ। ਜੇ ਕੋਈ ਜਲਦੀ मतलब कि फटाफट ट्रेड लैके ਉਹਦੇ ਵਿੱਚੋਂ ਨਿਕਲ ਰਿਹਾ ਉਹ ਸਕੈਲਪਰ ਹੈ, ਔਰ ਲੰਬੇ ਟਾਈਮ ਵਾਸਤੇ ਹੋਲਡ ਕਰ ਰਿਹਾ ਉਹ ਟਾਈਮ ਡਿਪੈਂਡ ਕਰਦਾ ਕਿ ਇੱਕ ਦਿਨ ਹੈ ਜਾਂ ਇੱਕ ਹਫ਼ਤਾ ਹੈ ਜਾਂ ਫਿਰ ਇੱਕ ਮਹੀਨਾ ਹੈ, ਤਾਂ ਉਹਦੇ ਅਕੋਰਡਿੰਗ ਜਿਹੜੇ ਉਹਨਾਂ ਦੇ ਨਾਮ ਨੇ ਉਹ ਚੇਂਜ ਹੁੰਦੇ ਰਹਿਣਗੇ। ਹਾਂਜੀ, ਇਹ ਕਨਸੈਪਟ ਕਲੀਅਰ ਹੋ ਗਿਆ ਪੁਆਇੰਟ? ਕਿਸੇ ਨੂੰ ਕੋਈ ਡਾਊਟ ਹੋਵੇ? ਹਾਂਜੀ, ਹੁਣ ਨੈਕਸਟ ਅੱਗੇ ਚੱਲਦੇ ਆਪਾਂ ਹੁਣ, ਹੈ ਨਾ। ਅਤੇ ਹੁਣ ਇੱਕ ਚੀਜ਼ ਤੁਸੀਂ ਹੋਰ ਸੋਚੀ ਹੋਣੀ, ਤੇ ਇੱਕ ਟ੍ਰੇਡਿੰਗ ਹੁੰਦੀ ਹੈ, ਇੱਕ ਕੀ ਹੁੰਦੀ ਹੈ, ਇਨਵੈਸਟਮੈਂਟ। ਹੁਣ ਟ੍ਰੇਡਿੰਗ ਅਤੇ ਇਨਵੈਸਟਮੈਂਟ ਦੇ ਵਿੱਚ ਫ਼ਰਕ ਕੀ ਹੈ? ਹੁਣ ਚੀਜ਼ ਉਹੀ ਚੱਲ ਰਹੀ ਹੈ, ਜਿਵੇਂ ਮਤਲਬ ਕਿ ਤੁਹਾਨੂੰ ਪਹਿਲਾਂ ਦੱਸਿਆ, ਸਾਰੇ ਦਾ ਸਾਰਾ ਜੋ ਵੀ ਪਲੇਟਫਾਰਮ ਹੈ, ਜੋ ਵੀ ਸਾਡਾ ਮਤਲਬ ਕਿ ਸਟਾਈਲ ਹੈ, ਸਾਰਾ ਕਨਸੈਪਟ ਸੇਮ ਹੈ। ਬਟ ਇਹਦੇ ਵਿੱਚ ਕੀ ਆ ਗਿਆ, ਜਦੋਂ ਕਿਸੇ ਸਟਾਕ ਨੂੰ ਮੀਨਸ ਕਿ ਜ਼ਿਆਦਾ ਲੰਬੇ ਟਾਈਮ ਵਾਸਤੇ, ਹੋ ਸਕਦਾ ਸਾਲ ਵਾਸਤੇ, 2 ਸਾਲ ਵਾਸਤੇ, 5 ਸਾਲ ਵਾਸਤੇ ਹੋਲਡ ਕਰਕੇ ਰੱਖ ਲੈਂਦੇ ਹਾਂ, ਤਾਂ ਉਹਨੂੰ ਅਸੀਂ ਕੀ ਕਹਿੰਦੇ ਹੈਗੇ ਕਿ ਇਹ ਇਨਵੈਸਟਰ ਹੈ ਜਾਂ ਫਿਰ ਇਹਨੇ ਇਨਵੈਸਟਮੈਂਟ ਕੀਤੀ ਹੋਈ ਹੈ। ਅਤੇ ਇਹ ਚੀਜ਼ ਹੈ ਕਿ ਟਾਈਪਸ ਨੇ ਜਿਹੜੀਆਂ ਇਹ ਟਾਈਮ ਦੇ ਅਕੋਰਡਿੰਗ ਚੇਂਜ ਹੋ ਰਹੀਆਂ ਨੇ, ਨਾ ਕਿ ਆਪਾਂ ਕਹਦੇ ਕੋਈ ਪਲੇਟਫਾਰਮ ਚੇਂਜ ਹੋ ਰਿਹਾ। ਸੋ ਆਪਾਂ ਜੇ ਛੋਟੀ ਐਗਜ਼ਾਮਪਲ ਲਈਏ, ਜਿਵੇਂ ਮੰਨ ਕੇ ਚੱਲੋ, ਜਿਵੇਂ ਕੋਈ ਸਬਜ਼ੀ ਲੈ ਕੇ ਆਉਂਦਾ, ਸਵੇਰੇ ਉਹਨੇ ਮਤਲਬ ਕਿ ਮਾਰਕੀਟ ਦੇ ਵਿੱਚੋਂ ਲੈ ਕੇ ਆਇਆ, ਕਿਸੇ ਰੇਟ 'ਤੇ ਵੀ ਸਬਜ਼ੀ ਲਿਆਂਦੀ, ਅਤੇ ਸ਼ਾਮ ਤੱਕ ਉਹਨੇ ਆਪਣਾ ਜੋ ਕੁਛ ਵੀ ਹੈਗਾ ਸੀ ਸੇਲ ਕਰਤਾ, ਔਰ ਉਹਦੇ ਵਿੱਚੋਂ ਉਹਨੂੰ ਜਿੰਨਾ ਵੀ ਪ੍ਰੋਫਿਟ ਬਚ ਗਿਆ ਉਹ ਸ਼ਾਮ ਤੱਕ ਲੈ ਕੇ ਉਹਨੂੰ ਵਿਹਲਾ ਹੋ ਗਿਆ। ਠੀਕ ਹੈ, ਇਹ ਤਾਂ ਹੋਏਗੀ ਇੱਕ ਜੋ ਟ੍ਰੇਡਿੰਗ ਦਾ ਆਪਣਾ ਕਨਸੈਪਟ ਹੋ ਗਿਆ। ਹੁਣ ਜਿਹੜਾ ਇਨਵੈਸਟਮੈਂਟ ਵਾਲਾ ਹੈ, ਉਹਦੇ ਵਿੱਚ ਕੀ ਆ ਗਿਆ, ਸਪੋਜ਼ ਕਰੋ ਜਿਹੜੇ ਇਨਵੈਸਟਰ ਨੇ ਉਹਨਾਂ ਨੇ ਕੀ ਕੀਤਾ, ਕੋਈ ਪਲਾਟ ਲੈ ਕੇ ਰੱਖ ਲਿਆ, ਜਾਂ ਆਪਾਂ ਕਹਦੇ ਕੋਈ ਬਿਲਡਿੰਗ ਲੈ ਲਈ, ਜਿਹਦਾ ਕੀ ਹੈ ਉਹਨੇ ਇੱਕ ਵਾਰ ਪਲਾਟ ਲੈ ਕੇ ਰੱਖਤਾ, ਔਰ ਉਹਨੂੰ ਕੀ ਹੋਇਆ ਕਿ ਹਾਂ ਲੰਬੇ ਟਾਈਮ ਵਾਸਤੇ ਆਪਣਾ ਪਲਾਟ ਪਿਆ, ਜਦੋਂ ਰੇਟ ਇਨਕਰੀਜ਼ ਹੋਣਗੇ ਆਪਾਂ ਇਹਨੂੰ ਵੇਚ ਦਾਂਗੇ। ਵੈਸੇ ਵੀ ਆਪਾਂ ਉਹਨਾਂ ਨੂੰ ਇਨਵੈਸਟਰ ਹੀ ਬੋਲਦੇ ਹਾਂ। ਸੋ ਇਹ ਇੰਨਾ ਕੀ ਫ਼ਰਕ ਹੈ ਟਰੇਡਰ ਅਤੇ ਇਨਵੈਸਟਰ ਦੇ ਵਿੱਚ, ਸਿਰਫ ਫ਼ਰਕ ਕਾਹਦਾ ਹੈਗਾ, ਟਾਈਮ ਦਾ। ਹੋਰ ਇਹਦੇ ਵਿੱਚ ਕੋਈ ਚੇਂਜ ਨਹੀਂ। ਜੇ ਆਪਾਂ ਲੰਬੇ ਟਾਈਮ ਵਾਸਤੇ ਜਾਈ ਜਾਂਦੇ ਹਾਂ, 4 ਸਟੈਪ ਜਿਹੜੇ ਹੈਗੇ ਸੀ ਆਪਣੇ ਪਹਿਲਾਂ ਵਾਲੇ ਉਹ ਸੀ। ਜੇ ਆਪਾਂ ਮੰਨ ਕੇ ਚੱਲੋ 1 ਸਾਲ ਤੋਂ ਲੈ ਕੇ ਵੱਧ ਚੱਲ ਜਾਂਦੇ ਹਾਂ, ਤਾਂ ਉਹੀ ਜਿਹੜਾ ਹੈਗਾ ਉਹਨੂੰ ਆਪਾਂ ਇਨਵੈਸਟਰ ਬੋਲਣਾ ਕਹਿੰਦੇ ਹਾਂ। ਸੋ ਇਹਦਾ ਜਿਹੜਾ ਮੇਨ ਉਹ ਹੈ, ਇੱਥੇ ਆਪਾਂ ਸਮਝ ਸਕਦੇ ਹਾਂਗੇ ਕਿ ਟਰੇਡਰ ਹੈ ਜਿਹੜਾ ਉਹ ਕੁਛ ਸਕਿੰਟ ਜਾਂ ਹਫ਼ਤਿਆਂ ਵਾਸਤੇ ਜਾਂ ਦਿਨਾਂ ਵਾਸਤੇ ਜਿਹੜਾ ਆਪਣੇ ਅਮਾਊਂਟ ਜੋ ਵੀ ਉਹਦੀ ਕੀ ਹੈ ਸ਼ੇਅਰ ਹੈ ਉਹਨੂੰ ਹੋਲਡ 'ਤੇ ਰੱਖਦਾ। ਬਟ ਜਿਹੜਾ ਇਨਵੈਸਟਰ ਹੈ ਉਹ ਮੰਥ ਤੋਂ ਲੈ ਕੇ ਸਾਲਾਂ ਤੱਕ ਉਹਨੂੰ ਆਪਣਾ ਹੋਲਡ 'ਤੇ ਰੱਖਦਾ, ਜਿੰਨਾ ਚਿਰ ਉਹਨੂੰ ਮਤਲਬ ਕਿ ਜੋ ਉਹਨੂੰ ਗਰੋਥ ਹੋਣ ਦੀ ਉਮੀਦ ਹੁੰਦੀ ਹੈ ਉਹਨਾਂ ਚਿਰ ਆਪਣੇ ਸਟਾਕ ਨੂੰ ਹੋਲਡ 'ਤੇ ਰੱਖਦਾ। ਸੋ ਹਾਂਜੀ, ਇਹ ਟਰੇਡਰ ਅਤੇ ਇਨਵੈਸਟਰ ਵਾਲਾ ਪੁਆਇੰਟ ਕਲੀਅਰ। ਓਕੇ ਜੀ, ਚਲੋ ਅੱਗੇ ਚੱਲਦੇ ਹਾਂ ਜੀ ਆਪਾਂ। ਉਹ ਤਾਂ ਸੀ ਜਦੋਂ ਆਪਾਂ ਟਰੇਡ ਕਰਦੇ ਹਾਂ ਉਹਨਾਂ ਦੀਆਂ ਕਿਸਮਾਂ, ਕਿ ਟਰੇਡਰ ਕਿੰਨੇ ਤਰ੍ਹਾਂ ਦੇ ਹੁੰਦੇ ਨੇ। ਜੋ ਆਪਾਂ ਕਹਿ ਦਈਏ ਕਿ ਅਸੀਂ ਕਿਸੇ ਨੂੰ ਕਿਵੇਂ ਆਇਡੈਂਟੀਫਾਈ ਕਰਦੇ, ਜਦੋਂ ਆਪਾਂ ਨੂੰ ਕੋਈ ਕਹਿ ਦੇ ਕਿ ਮੈਂ ਤਾਂ ਸਵਿੰਗ ਟਰੇਡਰ ਹਾਂ, ਤਾਂ ਸਾਡੇ ਦਿਮਾਗ ਦੇ ਵਿੱਚ ਆਪਣੇ ਆਪ ਉਹ ਕਨਸੈਪਟ ਆਉਣਾ ਚਾਹੀਦਾ ਕਿ ਅੱਛਾ ਇਹ ਮਤਲਬ ਕਿ ਥੋੜ੍ਹਾ ਜਿਹਾ ਲੰਬੇ ਟਾਈਮ ਤੱਕ ਆਪਣਾ ਜੋ ਅਮਾਊਂਟ ਹੈ ਉਹਨੂੰ ਹੋਲਡ ਕਰਕੇ ਰੱਖਦਾ। ਜਦੋਂ ਅਗਲਾ ਕਹਦੇ ਕਿ ਮੈਂ ਸਕੈਲਪਰ ਹਾਂ, ਤਾਂ ਸਾਡੇ ਦਿਮਾਗ ਦੇ ਵਿੱਚ ਕੀ ਆਊਗਾ ਕਿ ਇਹ ਮਤਲਬ ਕਿ ਮਿੰਟਾਂ ਦੇ ਵਿੱਚ ਜਾਂ ਆਪਾਂ ਕਹਿ ਦਈਏ ਸਕਿੰਟਾਂ ਦੇ ਵਿੱਚ ਜਿਹੜਾ ਆਪਣਾ ਪ੍ਰੋਫਿਟ ਹੈ ਉਹ ਚਾਹੇ ਲੋਸ ਹੈ ਜਾਂ ਪ੍ਰੋਫਿਟ ਹੈ, ਦੋਨੇ ਲੈ ਕੇ ਉਹ ਮਤਲਬ ਕਿ ਜਲਦੀ ਤੋਂ ਜਲਦੀ ਉਹਨੇ ਨਿਕਲਣਾ ਹੁੰਦਾ। ਠੀਕ ਹੈ, ਕਿਉਂਕਿ ਉਹਦੀ ਜਿਹੜੀ ਅਮਾਊਂਟ ਹੈ ਉਹ ਬਹੁਤ ਜ਼ਿਆਦਾ ਹੁੰਦੀ ਹੈ। ਜੇ ਉਹ ਅਮਾਊਂਟ ਨੂੰ ਹੋਲਡ ਕਰਕੇ ਰੱਖੂਗਾ ਤਾਂ ਉਹਦਾ ਲੋਸ ਇਹ ਨਹੀਂ ਪਤਾ ਕਿੱਥੇ ਤੱਕ ਚੱਲ ਜੇ। ਸੋ ਤਾਂ ਕਰਕੇ ਉਹਨੂੰ ਜੋ ਵੀ ਉਹਦਾ ਮਤਲਬ ਕਿ ਸਟਾਪ ਲੋਸ ਵਗੈਰਾ ਸੈੱਟ ਕੀਤਾ ਹੁੰਦਾ ਉਹਨੂੰ ਲੈ ਕੇ ਨਾਲ ਦੀ ਨਾਲ ਉਹਨੂੰ ਨਿਕਲਣ ਦੀ ਕੋਸ਼ਿਸ਼ ਕਰਦਾ। ਸੋ ਹੁਣ ਅੱਗੇ ਆ ਗਈਆਂ ਟਰੇਡਿੰਗ ਦੀਆਂ ਕਿਸਮਾਂ, ਕਿ ਟਰੇਡਿੰਗ ਅਸੀਂ ਕਿਵੇਂ ਕਿਵੇਂ ਕਰ ਸਕਦੇ ਹਾਂਗੇ। ਉਹ ਕੀ ਹੈ, ਸਭ ਤੋਂ ਵੱਡੀ ਗੱਲ ਕੀ ਹੈ, ਦੇਖੋ ਜਿਵੇਂ ਤੁਹਾਨੂੰ ਦੱਸਿਆ ਕਿ ਜੋ ਕੁਝ ਸਿੱਖਾਂਗੇ ਉਹ ਸਾਰਾ ਕੁਝ ਸਾਰਿਆਂ ਵਾਸਤੇ ਅਪਲਾਈ ਹੋਊਗਾ। ਕੋਈ ਇਹ ਨਹੀਂ ਹੋਊਗਾ ਕਿ ਆਪਾਂ ਕੁਝ ਹੋਰ ਸਿੱਖ ਰਹੇ ਹਾਂ ਅਤੇ ਅਗਲੇ ਕੋਲੇ ਕੁਝ ਹੋਰ ਚੱਲ ਰਿਹਾ। ਜਿਵੇਂ ਸਭ ਤੋਂ ਪਹਿਲੀ ਗੱਲ ਕਰ ਰਹੇ ਹਾਂ ਆਪਣੀ ਇਕੁਇਟੀ ਦੀ, ਇਹਦੇ ਵਿੱਚ ਕੀ ਹੁੰਦਾ ਹੈਗਾ, ਇਹਦੇ ਵਿੱਚ ਆਪਾਂ ਸਿਰਫ ਸਟਾਕ ਦੇ ਸ਼ੇਅਰ ਲੈ ਸਕਦੇ ਹਾਂ। ਇਕੁਇਟੀ ਦੇ ਵਿੱਚ ਕੀ ਕਰ ਸਕਦੇ ਹਾਂ, ਜਿਹੜੇ ਆਪਣੇ ਸਟਾਕ ਹੁੰਦੇ ਨੇ ਉਹਨਾਂ ਦੇ ਸ਼ੇਅਰ ਨੇ ਜਿਹੜੇ, ਉਹਨਾਂ ਨੂੰ ਹੀ ਖਰੀਦ ਕੇ ਰੱਖ ਸਕਦੇ ਹਾਂਗੇ। ਔਰ ਲੰਬੇ ਟਾਈਮ ਵਾਸਤੇ ਜਿਵੇਂ ਤੁਹਾਨੂੰ ਦੱਸਿਆ, ਚਾਹੇ ਉਹਨੂੰ ਆਪਾਂ ਹਫ਼ਤੇ ਵਾਸਤੇ ਰੱਖ ਲਈਏ, ਚਾਹੇ ਮਹੀਨੇ ਵਾਸਤੇ ਰੱਖ ਲਈਏ, ਚਾਹੇ ਸਾਲ ਜਾਂ 5 ਸਾਲ, ਮਤਲਬ ਕਿ ਉਹਨਾਂ ਸ਼ੇਅਰਾਂ ਨੂੰ ਅਸੀਂ ਖਰੀਦ ਕੇ ਲੰਬੇ ਟਾਈਮ ਵਾਸਤੇ ਰੱਖ ਸਕਦੇ ਹਾਂ। ਇਹ ਕਿਹਦੇ ਵਿੱਚ ਆ ਜਾਂਦਾ, ਇਕੁਇਟੀ ਦੇ ਵਿੱਚ। ਅਤੇ ਨੈਕਸਟ ਆ ਗਿਆ ਸਾਡਾ ਡੈਰੀਵੇਟਿਵ। ਡੈਰੀਵੇਟਿਵ ਕੀ ਹੁੰਦਾ ਹੈ,
ਉਹੀ ਚੀਜ਼ ਆ ਗਈ ਆਪਣੀ। ਇਹਦੇ ਵਿੱਚ ਕੀ ਹੁੰਦਾ ਹੈ, ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਹੈ, ਜਿਹੜੀ ਇਕੁਇਟੀ ਹੈ ਉਹਦੇ ਵਿੱਚ ਜਦੋਂ ਇੱਕ ਵਾਰ ਅਸੀਂ ਨੇ ਕੋਈ ਵੀ ਸ਼ੇਅਰ ਆਪਾਂ ਨੇ ਲੈ ਲਿਆ ਤਾਂ ਉਹਦੀ ਕੋਈ ਲਿਮਟ ਨਹੀਂ ਕਿ ਅਸੀਂ ਨੇ ਇਹਨੂੰ ਹਫ਼ਤੇ ਵਾਸਤੇ ਸੈੱਲ ਕਰਨਾ ਹੈ ਜਾਂ ਦੋ ਆਪਾਂ ਕਹਿ ਦਈਏ ਆਪਣੇ 'ਤੇ ਡਿਪੈਂਡ ਕਰਦਾ। ਜਦੋਂ ਸਾਨੂੰ ਸਹੀ ਲੱਗਿਆ ਕਿ ਪ੍ਰੋਫਿਟ ਹੋ ਰਿਹਾ ਤਾਂ ਅਸੀਂ ਉਹਨੂੰ ਸੈੱਲ ਕਰਾਂਗੇ, ਅਦਰਵਾਈਜ਼ ਉਹਨੂੰ ਹੋਲਡ 'ਤੇ ਜਿੰਨਾ ਚਾਹੀਏ ਲੈ ਕੇ ਜਾ ਸਕਦੇ ਹਾਂ। ਹੁਣ ਡੈਰੀਵੇਟਿਵ ਦੇ ਵਿੱਚ ਕੀ ਆ ਜਾਂਦਾ ਹੈ, ਇਹਦੇ ਵਿੱਚ ਜਦੋਂ ਅਸੀਂ ਫਿਊਚਰ ਦੇ ਵਿੱਚ ਇਹ ਫਿਊਚਰ ਆਪਸ਼ਨ ਦੀ ਜਦੋਂ ਆਪਾਂ ਅੱਗੇ ਜਾ ਕੇ ਗੱਲ ਟ੍ਰੇਡਿੰਗ ਸਿੱਖਾਂਗੇ ਨਾ, ਉਹਦੇ ਵਿੱਚ ਤੁਹਾਡੇ ਪੁਆਇੰਟ ਕਲੀਅਰ ਹੋਣਗੇ ਕਿ ਜਦੋਂ ਆਪਾਂ ਫਿਊਚਰ ਦੇ ਵਿੱਚ ਟ੍ਰੇਡ ਕਰਦੇ ਹਾਂ ਉਹਦੀ ਪਹਿਲੀ ਇੱਕ ਐਕਸਪਾਇਰੀ ਡੇਟ ਉਹਨਾਂ ਨੇ ਕੀ ਕੀਤੀ ਹੁੰਦੀ ਹੈ, ਫਿਕਸ ਕੀਤੀ ਹੁੰਦੀ ਹੈ। ਮੀਨਜ਼ ਕਿ ਉਹਨਾਂ ਨੇ ਇਹ ਕੀਤਾ ਹੁੰਦਾ ਹੈ ਕਿ ਜਿਹੜਾ ਅਸੀਂ ਨੇ ਸ਼ੇਅਰ ਲੈ ਲਿਆ, ਇਹ ਚਾਹੇ ਤਾਂ ਵੀਕਲੀ ਐਕਸਪਾਇਰੀ 'ਤੇ ਲੈਤਾ ਹੋਵੇ ਅਸੀਂ ਨੇ, ਚਾਹੇ ਮੰਥਲੀ 'ਤੇ ਲੈਤਾ ਹੋਵੇ, ਚਾਹੇ ਨੈਕਸਟ ਮੰਥ ਤੋਂ ਮਤਲਬ ਕਿ 6 ਮਹੀਨਿਆਂ ਤੱਕ, ਮਤਲਬ ਕਿ ਕੋਈ ਨਾ ਕੋਈ ਉਹਦੀ ਡੇਟ ਹੁੰਦੀ ਹੈ ਫਿਕਸ ਕੀਤੀ ਹੋਈ। ਉਹ ਆਪਾਂ ਨੂੰ ਆਲਰੇਡੀ ਫਿਕਸ ਕਰਨੀ ਪੈਂਦੀ ਹੈ ਕਿ ਹਾਂ ਕਿ ਇਹ ਸ਼ੇਅਰ ਜਿਹੜਾ ਮੈਂ ਲੈਤਾ ਹੈ ਇਹ ਹਫ਼ਤੇ ਦੇ ਅੰਦਰ ਅੰਦਰ ਮਤਲਬ ਕਿ ਮੈਂ ਸੈੱਲ ਕਰ ਦੂੰਗਾ। ਔਰ ਇਹਦੀ ਕੰਡੀਸ਼ਨ ਕੀ ਹੁੰਦੀ ਹੈ, ਕੰਡੀਸ਼ਨ ਇਹਦੀ ਇਹ ਹੁੰਦੀ ਹੈ, ਸਪੋਜ਼ ਕਰੋ ਅਸੀਂ ਨੇ ਕੋਈ ਸ਼ੇਅਰ ਲੈ ਲਿਆ ਔਰ ਹਫ਼ਤੇ ਦੀ ਐਕਸਪਾਇਰੀ 'ਤੇ ਲੈ ਲਿਆ, ਤਾਂ ਕੀ ਹੈ, ਹੋ ਸਕਦਾ ਕਿ ਮਾਰਕੀਟ ਜੇ ਤਾਂ ਅੱਪ ਜਾ ਰਹੀ ਹੈ ਫਿਰ ਤਾਂ ਪ੍ਰੋਫਿਟੇਬਲ ਆਪਾਂ ਕੋਈ ਪਹਿਲਾਂ ਵੀ ਨਿਕਲ ਸਕਦੇ ਹਾਂ ਅਤੇ ਬਾਅਦ ਦੇ ਵਿੱਚ ਵੀ ਨਿਕਲ ਸਕਦੇ ਹਾਂ। ਬਟ ਕਈ ਵਾਰ ਕੀ ਹੁੰਦਾ ਹੈ ਕਿ ਮਾਰਕੀਟ ਡਾਊਨ ਸਾਈਡ ਜਾਣਾ ਸਟਾਰਟ ਕਰ ਦਿੰਦੀ ਹੈ ਔਰ ਅਸੀਂ ਸਾਨੂੰ ਕੀ ਹੋਣ ਲੱਗ ਜਾਂਦਾ, ਲੋਸ ਹੋਣ ਲੱਗ ਜਾਂਦਾ। ਬਟ ਇਹਨੇ ਕੀ ਕਰਨਾ ਹੈ, ਜਿਵੇਂ ਸਪੋਜ਼ ਕਰੋ ਕਿ ਆਪਾਂ ਮੰਡੇ ਨੂੰ ਟ੍ਰੇਡ ਸਟਾਰਟ ਕੀਤੀ ਅਤੇ ਐਕਸਪਾਇਰੀ ਆਪਣੀ ਫਰਾਈਡੇ ਨੂੰ ਹੈ, ਤਾਂ ਫਰਾਈਡੇ ਤੱਕ ਜੇ ਤਾਂ ਆਪਾਂ ਨੇ ਉਦੋਂ ਪਹਿਲਾਂ ਲੋਸ ਪ੍ਰੋਫਿਟ ਲੈ ਕੇ ਨਿਕਲ ਗਏ, ਅਦਰਵਾਈਜ਼ ਜਿੰਨਾ ਵੀ ਸਾਡਾ ਲੋਸ ਹੋ ਰਿਹਾ ਹੋਊ ਜਾਂ ਜਿੰਨਾ ਵੀ ਸਾਡਾ ਪ੍ਰੋਫਿਟ ਹੋ ਰਿਹਾ ਹੋਊ, ਕੁਛ ਵੀ ਮੀਨਜ਼ ਕਿ ਜਿੱਥੇ ਉਸ ਟਾਈਮ 'ਤੇ ਸ਼ੇਅਰ ਦਾ ਪ੍ਰਾਈਸ ਚੱਲ ਰਿਹਾ ਹੋਊ ਉੱਥੇ ਜਾ ਕੇ ਇਹਨੇ ਆਪਣੇ ਆਪ ਕੀ ਕਰ ਦੇਣਾ, ਕੱਟ ਕਰ ਦੇਣਾ। ਮੀਨਜ਼ ਕਿ ਜਿਹੜੀ ਐਕਸਪਾਇਰੀ ਅਸੀਂ ਇਹਨੇ ਫਿਕਸ ਕੀਤੀ ਹੋਈ ਹੈ। ਸੋ ਇਹ ਦੋਨੋਂ ਟਾਈਪ ਸੀ ਜਿਹੜੀਆਂ, ਪਹਿਲੇ ਸਟਾਕ ਵਾਸਤੇ ਹੈ ਅਤੇ ਦੂਜੀ ਕਾਹਦੇ ਵਾਸਤੇ ਹੈ, ਫਿਊਚਰ ਆਪਸ਼ਨ ਵਾਸਤੇ। ਅਤੇ ਹੁਣ ਅੱਗੇ ਇੱਕ ਕੋਮੋਡਿਟੀ ਹੋ ਗਈ। ਕੋਮੋਡਿਟੀ ਦੇ ਵਿੱਚ ਕੀ ਆ ਜਾਂਦਾ, ਮਟੀਰੀਅਲ ਆ ਜਾਂਦੇ ਨੇ। ਜਿਵੇਂ ਆਪਾਂ ਕਹਿ ਦਈਏ ਕਿ ਗੋਲਡ ਹੋ ਗਿਆ, ਸਿਲਵਰ ਹੋ ਗਿਆ ਜਾਂ ਫਿਰ ਤਾਂਬਾ ਹੋ ਗਿਆ। ਜਿਹੜੇ ਬੰਦੇ ਇਹਦੇ ਵਿੱਚ ਟ੍ਰੇਡ ਕਰਦੇ ਨੇ ਉਹ ਕੀ ਕਹਿੰਦੇ ਨੇ ਕਿ ਅਸੀਂ ਕੋਮੋਡਿਟੀ ਦੇ ਵਿੱਚ ਟ੍ਰੇਡ ਕਰ ਰਹੇ ਹਾਂ। ਸੋ ਨੈਕਸਟ ਕੀ ਆ ਗਿਆ, ਕਰੰਸੀ। ਕਰੰਸੀ ਮੀਨਸ ਕਿ ਜਿਵੇਂ ਡਾਲਰ, ਕਿਉਂਕਿ ਲੋਕ ਨੇ ਜਿਹੜੇ ਮਤਲਬ ਕਿ ਇਹ ਟਾਈਪਸ ਨੇ ਗੀਆਂ। ਜਿਵੇਂ ਇੱਕ ਤਾਂ ਆਪਾਂ ਕੀ ਹੋ ਗਿਆ, ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਕਿ ਸਟਾਕ ਦੇ ਵਿੱਚ ਕਰ ਸਕਦੇ ਹਾਂਗੇ, ਇੱਕ ਫਿਊਚਰ ਦੇ ਵਿੱਚ ਕਰ ਸਕਦੇ ਹਾਂਗੇ, ਇੱਕ ਮਟੀਰੀਅਲ ਨੂੰ ਲੈ ਕੇ ਕਰ ਸਕਦੇ ਹਾਂ। ਮਟੀਰੀਅਲ ਜਿਵੇਂ ਗੋਲਡ, ਸਿਲਵਰ ਜਾਂ ਤਾਂਬਾ ਜਾਂ ਮਤਲਬ ਕਿ ਲੋਹਾ, ਕੁਛ ਵੀ ਲਾ ਲਓ, ਅਤੇ ਉਹਦੇ ਅਕੋਰਡਿੰਗ ਟ੍ਰੇਡ ਕਰ ਸਕਦੇ ਹਾਂ। ਇੱਕ ਕੀ ਹੋ ਗਿਆ, ਕਰੰਸੀ। ਬਟ ਇਹ ਕੀ ਆ, ਫੋਰੈਕਸ ਐਕਸਚੇਂਜ ਵੀ ਬੋਲਦੇ ਨੂੰ, ਇਹ ਮਤਲਬ ਆਪਣੀ ਇੰਡੀਅਨ ਐਕਸਚੇਂਜ ਦੇ ਅਵੇਲੇਬਲ ਨਹੀਂ ਹੁੰਦੀ। ਅਤੇ ਇਹਦੇ ਵਿੱਚ ਕੀ ਹੁੰਦਾ ਹੈ, ਜਿਵੇਂ ਆਪਾਂ ਕਹਿ ਦਈਏ ਕਿ USA ਡਾਲਰ 'ਤੇ ਟ੍ਰੇਡ ਕਰ ਲਈ, ਕਿਉਂਕਿ ਤੁਹਾਨੂੰ ਪਤਾ ਕਿ ਜਿਹੜੇ ਡਾਲਰ ਦੇ ਰੇਟ ਨੇ ਉਹ ਵੀ ਅਪ ਡਾਊਨ ਹੁੰਦੇ ਰਹਿੰਦੇ ਆ। ਕਦੇ ਆਪਾਂ ਕਹਿ ਦਈਏ ਕਿ ਹੋ ਸਕਦਾ 84 ਰੁਪਏ ਹੈ, ਕਦੇ 85 ਰੁਪਏ ਹੈ, ਕਦੇ 80 ਰੁਪਏ ਹੈ ਨਾ। ਉਹ ਚੀਜ਼ ਜਿਵੇਂ ਸ਼ੇਅਰ ਮਾਰਕੀਟ ਦੇ ਵਿੱਚ ਮੂਵਮੈਂਟ ਆਉਂਦੀ ਹੈ, ਉਵੇਂ ਕਰੰਸੀ ਦੇ ਵਿੱਚ ਵੀ ਸੇਮ ਉਹ ਕਨਸੈਪਟ ਚੱਲਦਾ ਰਹਿੰਦਾ। ਡਿਪੈਂਡ ਕਰਦਾ ਕਿ ਕਿਸੇ ਦਾ ਟਰਸਟ ਕਿਹ 'ਤੇ ਬਣਿਆ ਹੋਇਆ। ਮੀਨਸ ਕਿ ਇਹਦੇ ਵਿੱਚ ਕੀ ਹੁੰਦਾ, ਲੌਜਿਕ ਹਰ ਇੱਕ ਨੂੰ ਇਹ ਹੁੰਦਾ ਕਿ ਮੈਂ ਕਰੰਸੀ ਦੇ ਵਿੱਚ ਐਕਸਪਰਟ ਹਾਂ। ਕਿਉਂਕਿ ਜਦੋਂ ਆਪਾਂ ਮਤਲਬ ਕਿ ਰੈਗੂਲਰ ਇਹਨੂੰ ਵਾਚ ਕਰਦੇ ਹਾਂ ਨਾ ਮਾਰਕੀਟ ਨੂੰ, ਤਾਂ ਸਾਨੂੰ ਇੱਕ ਕੌਨਫੀਡੈਂਸ ਜਾਣ ਲੱਗ ਜਾਂਦਾ। ਜਿਵੇਂ ਕਹਿ ਦਈਏ ਕਿ ਆਪਾਂ ਨੂੰ ਪਤਾ ਲੱਗਣ ਲੱਗ ਜਾਂਦਾ ਕਿ ਜੇ ਮਾਰਕੀਟ ਨੇ ਐਵੇਂ ਕੀਤਾ, ਕਿਉਂਕਿ ਆਪਾਂ ਉਹਦਾ ਜਿਹੜਾ ਹੈਗਾ ਪਿੱਛੋਂ ਚੈੱਕ ਕਰਦੇ ਹਾਂ, ਇੱਕ ਵਾਰ ਬੈਕ ਟੈਸਟਿੰਗ ਕਰਕੇ ਸਾਨੂੰ ਪਤਾ ਲੱਗਦਾ। ਜਦੋਂ ਲੰਬੇ ਟਾਈਮ ਵਾਸਤੇ ਬੈਠਦੇ ਹਾਂ, ਸਪੋਜ਼ ਕਰੋ ਸਾਨੂੰ 6 ਮਹੀਨੇ ਹੋ ਜਾਂਦੇ ਆ ਜਾਂ ਸਾਲ ਹੋ ਜਾਂਦਾ, ਤਾਂ ਸਾਨੂੰ ਕੀ ਦਿਮਾਗ ਦੇ ਵਿੱਚ ਖਿਆਲ ਆਉਣ ਲੱਗ ਜਾਂਦੇ ਨੇ ਵੀ ਮੰਨ ਕੇ ਚਲੋ 1 ਮਹੀਨਾ ਪਹਿਲਾਂ ਵੀ ਮਾਰਕੀਟ ਨੇ ਐਵੇਂ ਟਰੈਂਡ ਉੱਪਰ ਜਾ ਕੇ ਇਹ ਕੀਤਾ ਸੀ, ਤਾਂ ਇਸ ਤੋਂ ਬਾਅਦ ਦੇ ਵਿੱਚ ਉਹਨੇ ਉਹ ਉੱਪਰ ਗਈ ਸੀ ਜਾਂ ਨੀਚੇ ਗਈ ਸੀ, ਐਵੇਂ ਆਈਡੀਆ ਜਨਰੇਟ ਹੋਣ ਲੱਗ ਜਾਂਦੇ ਨੇ। ਤਾਂ ਅਸੀਂ ਉਹਦੇ ਅਕੋਰਡਿੰਗ ਕੀ ਹੈ, ਟ੍ਰੇਡ ਕਰਨੀ ਸਟਾਰਟ ਕਰ ਜਾਂਦੇ ਹਾਂ। ਉਹਦੇ ਅਕੋਰਡਿੰਗ ਕਿਸੇ ਦਾ ਹੱਥ ਆਪਾਂ ਕਹਿ ਦਈਏ ਕਿ ਟਰਸਟ ਕਰੰਸੀ ਦੇ ਵਿੱਚ ਆ ਜਾਂਦਾ, ਕੋਈ ਕੋਮੋਡਿਟੀ ਦੇ ਵਿੱਚ ਆ ਜਾਂਦਾ। ਅਤੇ ਨੈਕਸਟ ਕੀ ਹੈ, ਕ੍ਰਿਪਟੋ। ਕ੍ਰਿਪਟੋ ਕੀ ਹੈ, ਮਤਲਬ ਕਿ ਜਿਵੇਂ ਤੁਹਾਨੂੰ ਪਤਾ ਕਿ ਡਿਜੀਟਲ ਕਰੰਸੀ ਹੈ, ਜਿਹਦੇ ਵਿੱਚ ਬਿਟਕੋਇਨ ਆ ਗਿਆ, ਅਥੀਲੀਅਨ ਆ ਗਿਆ, ਇਹਨਾਂ ਬਾਰੇ ਤੁਹਾਨੂੰ ਪਤਾ ਹੀ ਹੋਊਗਾ ਨਾ। ਕੋਈ ਕ੍ਰਿਪਟੋ ਦੇ ਵਿੱਚ ਟ੍ਰੇਡ ਕਰਦਾ, ਬਟ ਇਹਨਾਂ ਸਾਰਿਆਂ ਦਾ ਸੇਮ, ਜਿਵੇਂ ਤੁਹਾਨੂੰ ਪਹਿਲਾਂ ਦੱਸਿਆ, ਪਲੇਟਫਾਰਮ ਸੇਮ ਹੈ, ਟ੍ਰੇਡਿੰਗ ਦਾ ਸਟਾਈਲ ਵੀ ਸੇਮ ਹੈ। ਜਿਵੇਂ ਕੈਂਡਲਸ ਆਪਣੀ, ਜਿਵੇਂ ਕੱਲ੍ਹ ਵਾਲਾ ਚਾਰਟ ਚੈੱਕ ਕੀਤਾ ਸੀ, ਉਹਦੇ 'ਚ ਬਣ ਰਹੀਆਂ ਨੇ, ਹਰ ਇੱਕ ਚਾਰਟ ਦੇ ਉੱਪਰ ਕੈਂਡਲਸ ਉਵੇਂ ਹੀ ਬਣਨਗੀਆਂ। ਬਟ ਇਹ ਡਿਪੈਂਡ ਕਰਦਾ ਕਿ ਕਈ ਵਾਰ ਆਪਾਂ ਨੇ ਕੈਂਡਲਸ ਦਾ ਜਿਹੜਾ ਹੈਗਾ ਚਾਰਟ ਦਾ ਸਟਾਈਲ ਹੀ ਚੇਂਜ ਕਰਕੇ ਹੈ। ਕੋਈ ਕੈਂਡਲ ਹੈ ਜਿਹੜੀ ਉਹਨੂੰ ਆਪਾਂ ਬੋਲ ਦਿਆਂਗੇ ਸਟੈਂਡਰਡ ਇੱਕ, ਬਟ ਜੇ ਆਪਾਂ ਨੇ ਬਾਰ ਸਿਲੈਕਟ ਕਰ ਰੱਖਿਆ ਜਾਂ ਲਾਈਨ ਸਿਲੈਕਟ ਕਰ ਰੱਖੀ ਹੈ, ਉਹਨੂੰ ਆਪਾਂ ਕੈਂਡਲ ਤਾਂ ਬੋਲ ਨਹੀਂ ਸਕਦੇ, ਕਿਉਂਕਿ ਉਹ ਤਾਂ ਕੈਂਡਲ ਰਹੀ ਨਹੀਂ, ਉਹ ਤਾਂ ਲਾਈਨ ਬਣ ਗਈ। ਉਹ ਕੈਂਡਲ ਕੀ ਹੈ, ਇੱਕ ਉਹਦਾ ਸਪੈਸੀਫਿਕ ਨੇਮ ਹੈ, ਜੇ ਉਹਦਾ ਸਟਾਈਲ ਹੈ, ਜਿਹਦੇ ਵਿੱਚ ਆਪਾਂ ਕਹਿ ਦਈਏ ਕਿ ਸਟੈਂਡਰਡ ਹੈ, ਜਿਹਦੇ ਵਿੱਚ ਮਤਲਬ ਕਿ ਲੋਕ ਆਲਮੋਸਟ ਜੋ ਹੈਗਾ ਉਹਨੂੰ ਕੈਂਡਲ ਨੂੰ ਦੇਖ ਕੇ ਟ੍ਰੇਡ ਕਰਦੇ ਨੇ।
ਕਿਉਂ ਕਰਦੇ ਨੇ? ਕਿਉਂਕਿ ਉਹਦੇ ਵਿੱਚ ਪੂਰੇ ਦੀ ਪੂਰੀ ਕਲੈਰੀਫਿਕੇਸ਼ਨ ਹੁੰਦੀ ਹੈ। ਜਿਵੇਂ ਲਾਈਨ ਦੇ ਵਿੱਚ ਨਹੀਂ ਪਤਾ ਲੱਗਦਾ ਆਪਾਂ ਨੂੰ ਕਿ ਕਿਹੜੇ ਟਾਈਮ ਦੇ ਵਿੱਚ ਪ੍ਰਾਈਸ ਉੱਪਰ ਗਿਆ, ਕਿਹੜੇ ਟਾਈਮ 'ਚ ਨੀਚੇ ਗਿਆ। ਉਹ ਚੀਜ਼ਾਂ ਸਾਰੀਆਂ ਦੀ ਸਾਰੀਆਂ ਕੀ ਨੇਗੀਆਂ, ਉਹ ਚੀਜ਼ਾਂ ਸਾਰੀਆਂ ਦੀਆਂ ਸਾਰੀਆਂ ਕੀ ਨੇਗੀਆਂ, ਆਪਾਂ ਕਹਿ ਦਈਏ ਕਿ ਪੂਰੀ ਦੇ ਪੂਰੀਆਂ ਕੈਂਡਲ 'ਤੇ ਡਿਪੈਂਡ ਕਰਦੀਆਂ ਨੇ। ਸੋ ਆਪਾਂ ਹੁਣ ਕੈਂਡਲ ਬਾਰੇ ਵੀ ਅੱਗੇ ਜਾ ਕੇ ਥੋੜ੍ਹੀ ਜਿਹੀ ਡੀਪ ਸਟੱਡੀ ਕਰਾਂਗੇ। ਸੋ ਇਹਨਾਂ ਜਿਹੜੇ ਆਪਣੇ ਆ ਪੁਆਇੰਟਸ ਨੇਗੇ, ਅਤੇ ਇਹਨਾਂ ਬਾਰੇ ਕਿਸੇ ਨੂੰ ਕੋਈ ਡਾਊਟ ਹੋਵੇ ਉਹ ਡਿਸਕਸ ਕਰ ਸਕਦਾ। ਹਾਂਜੀ, ਕਿਸੇ ਨੂੰ ਕੋਈ ਡਾਊਟ ਨਹੀਂ? ਓਕੇ, ਚਲੋ ਅੱਗੇ ਚੱਲਦੇ ਹਾਂ ਜੀ ਆਪਾਂ। ਹਾਂਜੀ, ਆਪਣਾ ਨੈਕਸਟ ਕਨਸੈਪਟ ਆ ਗਿਆ ਜਿਹੜਾ ਉਹ ਕੈਂਡਲ ਸਟਿਕ ਨੂੰ ਲੈ ਕੇ ਆ ਗਿਆ। ਕੈਂਡਲ ਸਟਿਕ ਕੀ ਹੈ ਕਿ ਪ੍ਰਾਈਸ ਦੀ ਮੂਵਮੈਂਟ ਨੂੰ ਸ਼ੋਅ ਕਰਦੇ ਸਾਡੇ ਸਾਹਮਣੇ, ਕਿ ਪ੍ਰਾਈਸ ਹੈ ਜਿਹੜਾ ਉਹ ਅਪ ਕਿਹੜੇ ਟਾਈਮ ਦੇ ਵਿੱਚ ਅਪ ਗਿਆ। ਜਿਵੇਂ ਆਪਣੀ ਕੱਲ੍ਹ ਗੱਲ ਹੋਈ ਸੀ, ਕੋਈ ਡਿਪੈਂਡ ਕਰਦਾ ਅਸੀਂ ਨੇ ਕਿ ਕਿਹੜਾ ਕੈਂਡਲ ਦਾ ਜਿਹੜਾ ਹੈ ਟਾਈਮ ਫਰੇਮ ਸੈੱਟ ਕੀਤਾ ਹੋਇਆ। ਜਿਹੜੇ ਟਾਈਮ ਫਰੇਮ 'ਤੇ ਅਸੀਂ ਨੇ ਕੈਂਡਲ ਨੂੰ ਸੈੱਟ ਕੀਤਾ ਹੋਇਆ ਉਹ ਉਸੇ ਟਾਈਮ ਦੀ ਮੂਵਮੈਂਟ ਦੱਸੂਗੀ। ਚਾਹੇ ਉਹ ਆਪਣਾ ਦਿਨ ਵਾਲਾ ਕੀਤਾ ਹੋਇਆ ਤਾਂ ਦਿਨ ਦੇ ਅਕੋਰਡਿੰਗ ਦੱਸੂਗੀ ਕੈਂਡਲ, ਮਿੰਟ 'ਤੇ ਕੀਤਾ ਹੋਇਆ ਮਿੰਟ ਦੀ ਦੱਸੂ। ਅਤੇ ਇਹਨੂੰ ਆਪਾਂ ਨੇ ਸਟੱਡੀ ਕਿਵੇਂ ਕਰਨਾ, ਥੋੜ੍ਹਾ ਜਿਹਾ ਆਹ ਜਿਹੜਾ ਹੈਗਾ ਨਾ ਆਪਾਂ ਨੈਕਸਟ ਆ ਰਿਹਾ ਆਪਣਾ, ਉਹਨੂੰ ਧਿਆਨ ਨਾਲ ਦੇਖਿਓ। ਜੇ ਕਿਤੇ ਵੀ ਡਾਊਟ ਹੋਇਆ ਅਤੇ ਤੁਸੀਂ ਆਪਣਾ ਡਾਊਟ ਕਲੀਅਰ ਕਰਕੇ ਆਪਾਂ ਫਿਰ ਸਟੈਪ ਬਾਏ ਸਟੈਪ ਅੱਗੇ ਚੱਲੇ ਜਾਵਾਂਗੇ। ਕੈਂਡਲ ਦੇ ਬਾਰੇ ਤਾਂ ਆਲਮੋਸਟ ਤੁਹਾਨੂੰ ਪਤਾ ਹੀ ਹੋਊਗਾ, ਨੀਚੇ ਚਾਰਟ ਵੀ ਬਣਿਆ ਹੋਇਆ ਆਪਣਾ, ਅਤੇ ਇਹ ਸਾਰੇ ਦੀ ਸਾਰੀ ਕੈਂਡਲਸ ਨੇ। ਹੁਣ ਮੰਨ ਕੇ ਚੱਲੋ ਅਸੀਂ ਸੇਬ ਲੈਣ ਵਾਸਤੇ ਆਪਾਂ ਇਹ ਮੰਨ ਕੇ ਚੱਲਦੇ ਹਾਂ ਕਿ ਇੱਕ ਜਿਹੜਾ ਪੂਰੇ ਦਿਨ ਦਾ ਟਾਈਮ ਫਰੇਮ ਹੈ ਉਹਦੇ ਅਕੋਰਡਿੰਗ ਜਿਹੜੀ ਕੈਂਡਲ ਹੈ ਉਹਨੂੰ ਐਨਾਲਾਈਜ਼ ਕਰਾਂਗੇ ਕਿ ਪੂਰੇ ਦਿਨ ਦੀ ਕੈਂਡਲ ਹੈ ਜਿਹੜੀ ਉਹ ਕਿਵੇਂ ਬਣੀ, ਔਰ ਉਹਦੇ ਅਕੋਰਡਿੰਗ ਟਾਈਮ ਫਰੇਮ ਛੋਟਾ ਵੀ ਹੋ ਸਕਦਾ ਹੈ, ਵੱਡਾ ਵੀ ਹੋ ਸਕਦਾ ਹੈ, ਮਿੰਟ ਦੀ ਵੀ ਹੋ ਸਕਦੀ ਹੈ, ਅਤੇ ਹਫ਼ਤੇ ਦੀ ਹੋ ਸਕਦੀ ਹੈ, ਅਤੇ ਮਹੀਨੇ ਦੀ ਹੋ ਸਕਦੀ ਹੈ। ਤਾਂ ਮੇਨ ਕੰਮ ਕੀ ਆਪਣਾ ਕੈਂਡਲ ਨੂੰ ਸਮਝਣਾ ਕਿ ਸਵੇਰੇ ਅਸੀਂ ਮਾਰਕੀਟ ਦੇ ਵਿੱਚ ਗਏ ਅਤੇ ਸੇਬ ਦਾ ਪ੍ਰਾਈਸ ਕਿੰਨਾ ਸੀ, ਉਦੋਂ 50 ਰੁਪਏ ਸੀ। ਜਦੋਂ ਅਸੀਂ ਮਾਰਕੀਟ ਦੇ ਵਿੱਚ ਗਏ ਤਾਂ ਉਸ ਟਾਈਮ 'ਤੇ ਜਿਹੜਾ ਸੇਬ ਦਾ ਪ੍ਰਾਈਸ ਸੀ ਉਹ ਕੀ ਸੀ, 50 ਰੁਪਏ ਸੀਗਾ। ਅਤੇ ਉਸ ਤੋਂ ਬਾਅਦ ਦੇ ਵਿੱਚ ਕੀ ਹੈ, ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਕਿ ਜਿਹੜਾ ਮਾਰਕੀਟ ਦਾ ਕੰਮ ਹੈ, ਕੋਈ ਵੀ ਮਾਰਕੀਟ ਹੈ ਉਹ ਸਪਲਾਈ ਐਂਡ ਡਿਮਾਂਡ ਦੇ ਅਕੋਰਡਿੰਗ ਕੰਮ ਕਰਦੀ ਹੈ। ਕਿ ਜਦੋਂ ਕਿਸੇ ਚੀਜ਼ ਦੀ ਸਪਲਾਈ ਵੱਧ ਜਾਂਦੀ ਹੈ ਤਾਂ ਉਸ ਟਾਈਮ 'ਤੇ ਕੀ ਹੋ ਜਾਂਦਾ, ਉਹਦਾ ਰੇਟ ਘੱਟ ਜਾਂਦਾ ਹੈ, ਔਰ ਜਦੋਂ ਸਪਲਾਈ ਘੱਟ ਜਾਂਦੀ ਹੈ ਤਾਂ ਉਸ ਟਾਈਮ 'ਤੇ ਉਹਦਾ ਕੀ ਹੋ ਜਾਂਦਾ, ਰੇਟ ਵੱਧ ਜਾਂਦਾ ਹੈ। ਜਿਵੇਂ ਆਪਾਂ ਕਹਿ ਦਈਏ ਕਿ ਜਦੋਂ ਸੇਬਾਂ ਦਾ ਮੌਸਮ ਨਹੀਂ ਹੁੰਦਾ ਉਦੋਂ ਇਹਨਾਂ ਦਾ ਕੀ ਹੈ, ਕਿਉਂਕਿ ਸੇਬ ਘੱਟ ਆ ਰਹੇ ਹੁੰਦੇ ਨੇ, ਉਹਨਾਂ ਦਾ ਰੇਟ ਕੀ ਹੁੰਦਾ, ਜ਼ਿਆਦਾ ਹੁੰਦਾ। ਬਟ ਜਦੋਂ ਸਬਜ਼ੀਆਂ ਨੇ ਜਾਂ ਕੁਛ ਵੀ ਹੈ, ਜਦੋਂ ਉਹਨਾਂ ਦਾ ਮੌਸਮ ਆ ਜਾਂਦਾ ਉਸ ਟਾਈਮ 'ਤੇ ਕੀ ਹੈ, ਉਹ ਵੱਧ ਜਾਂਦੀਆਂ ਨੇ, ਔਰ ਉਹਨਾਂ ਦੀ ਕੀ ਹੈ, ਸਪਲਾਈ ਵੱਧ ਜਾਂਦੀ ਹੈ। ਡਿਮਾਂਡ ਤਾਂ ਜਿਹੜੀ ਲਿਮਿਟਡ ਹੈਗੀ ਉਨੀ ਰਹਿੰਦੀ ਹੈ, ਉਹਦੇ ਕਰਕੇ ਉਹਨਾਂ ਦਾ ਰੇਟ ਕੀ ਹੋ ਜਾਂਦਾ, ਡਾਊਨ ਹੋ ਜਾਂਦਾ। ਬਟ ਜਦੋਂ ਆਪਾਂ ਕਹਿ ਦਈਏ ਕਿ ਸਬਜ਼ੀ ਦਾ ਕੋਈ ਮੌਸਮ ਨਹੀਂ ਹੈਗਾ, ਜਿਵੇਂ ਪਿਆਜ਼ ਸੀਗੇ, ਹੁਣ ਸਪੋਜ਼ ਕਰੋ ਹੁਣ ਪਿਆਜ਼ਾਂ ਦਾ ਰੇਟ ਕਿੰਨਾ ਘੱਟ ਹੈ ਕਿਉਂਕਿ ਹੁਣ ਉਹਨਾਂ ਦਾ ਸੀਜ਼ਨ ਹੈ, ਬਟ ਅੱਗੇ ਜਾ ਕੇ ਪਿਆਜ਼ਾਂ ਦਾ ਕੀ ਹੋਣਾ ਹੈ, ਰੇਟ ਹੌਲੀ ਹੌਲੀ ਵੱਧਦਾ ਜਾਣਾ। ਠੀਕ ਹੈ ਨਾ, ਉਹ ਚੀਜ਼ਾਂ ਨੇ। ਹੁਣ ਮੰਨ ਕੇ ਚੱਲੋ ਕਿ ਸਵੇਰੇ ਮਾਰਨਿੰਗ ਟਾਈਮ ਜਿਹੜਾ ਰੇਟ ਸੀ ਉਹ ਕਿੰਨਾ ਸੀਗਾ, 50 ਰੁਪਏ ਸੀ। ਉਦੋਂ ਬਾਅਦ ਦੇ ਵਿੱਚ ਸੇਬ ਹੋਰ ਆ ਗਏ ਅਤੇ ਉਹਦਾ ਰੇਟ ਘੱਟ ਕੇ ਕਿੰਨਾ ਹੋ ਗਿਆ, 40 ਰੁਪਏ ਰਹਿ ਗਿਆ। ਔਰ ਉਦੋਂ ਬਾਅਦ ਦੇ ਵਿੱਚ ਕੀ ਹੈ, ਹੋ ਸਕਦਾ ਸੇਬ ਘੱਟ ਗਏ ਹੋਣ ਤਾਂ ਉੱਥੇ ਉਹਦਾ ਰੇਟ ਕੀ ਹੋ ਗਿਆ, 80 ਰੁਪਏ 'ਤੇ ਚੱਲ ਗਿਆ। ਅਤੇ ਬਾਅਦ ਦੇ ਵਿੱਚ ਜਦੋਂ ਮਾਰਕੀਟ ਕਲੋਜ਼ ਹੋਈ ਤਾਂ ਉਸ ਟਾਈਮ 'ਤੇ ਜਿਹੜਾ ਸੇਬਾਂ ਦਾ ਰੇਟ ਕੀ ਸੀਗਾ, 70 ਰੁਪਏ ਸੀ। ਹੁਣ ਜਿਹੜਾ ਓਪਨ ਅਤੇ ਕਲੋਜ਼ ਦੇ ਵਿੱਚ ਵਾਲਾ ਪਾਰਟ ਹੈ ਇਹਨੂੰ ਅਸੀਂ ਕੀ ਬੋਲਦੇ ਹਾਂ, ਬੋਡੀ ਬੋਲਦੇ ਹਾਂ। ਔਰ ਇਸੇ ਨੂੰ ਅਸੀਂ ਸਮਝ ਕੇ ਹੀ ਅੱਗੇ ਟਰੇਡ ਕਰਦੇ ਹਾਂ, ਕਿਉਂਕਿ ਜਿਹੜਾ ਮਤਲਬ ਕਿ ਇਹ ਪੂਰੇ ਦਾ ਪੂਰਾ ਬਾਰਟ ਬਣਿਆ ਇਹ ਓਪਨ ਪ੍ਰਾਈਸ ਅਤੇ ਕਲੋਜ਼ ਪ੍ਰਾਈਸ ਦੇ ਵਿੱਚ ਬਣਦਾ ਹੈ। ਓਪਨ ਪ੍ਰਾਈਸ ਕਿੰਨਾ ਸੀ, 50, ਅਤੇ ਕਲੋਜਿੰਗ ਪ੍ਰਾਈਸ ਕਿੰਨਾ ਸੀਗਾ, 70। ਹੁਣ ਇਹਦੇ ਅਕੋਰਡਿੰਗ ਹੀ ਜਿਹੜੀਆਂ ਕੈਂਡਲਾਂ ਬਣਦੀਆਂ ਨੇ ਸਾਡੀਆਂ ਉਹ ਬਣਦੀਆਂ ਨੇ ਕਿ ਇੱਕ ਤਾਂ ਸਾਡੇ ਕੋਲ 4 ਪੁਆਇੰਟ ਆ ਗਏ। ਇੱਕ ਤਾਂ ਹੋ ਗਿਆ ਉਹਦਾ ਲੋਅਰ ਕਿ ਦਿਨ ਦੇ ਵਿੱਚ ਸਭ ਤੋਂ ਘੱਟ ਰੇਟ ਕਿੰਨਾ ਸੀ। ਸਪੋਜ਼ ਕਰੋ ਕਿ ਜਦੋਂ ਮਾਰਕੀਟ ਖੁੱਲ੍ਹੀ ਉਦੋਂ ਬਾਅਦ ਦੇ ਵਿੱਚ ਰੇਟ ਘਟਿਆ ਜਾਂ ਨਹੀਂ ਘਟਿਆ, ਜੇ ਘਟਿਆ ਤਾਂ ਘਟ ਕੇ ਕਿੱਥੇ ਤੱਕ ਗਿਆ। ਇੱਕ ਵੀ ਜਦੋਂ ਮਾਰਕੀਟ ਪੂਰੀ ਪੀਕ 'ਤੇ ਸੀ ਉਸ ਟਾਈਮ 'ਤੇ ਉਹਦਾ ਰੇਟ ਕੀ ਸੀ, ਔਰ ਸ਼ਾਮ ਤੱਕ ਜਦੋਂ ਮਾਰਕੀਟ ਕਲੋਜ਼ ਹੋਈ ਤਾਂ ਉਸ ਟਾਈਮ 'ਤੇ ਉਹਦਾ ਰੇਟ ਕੀ ਸੀ। 4 ਚੀਜ਼ਾਂ ਨੂੰ ਆਪਾਂ ਮਿਲਾ ਕੇ ਇੱਕ ਕੈਂਡਲ ਬਣਾਉਂਦੇ ਹਾਂ। ਜਿਹੜਾ ਓਪਨ ਅਤੇ ਕਲੋਜ਼ ਦੇ ਵਿੱਚ ਵਾਲਾ ਪਾਰਟ ਹੁੰਦਾ ਉਹਨੂੰ ਅਸੀਂ ਬੋਡੀ ਬੋਲਦੇ ਹਾਂ, ਅਤੇ ਜਿਹੜੇ ਇਹਦੇ ਉੱਪਰਲੇ ਪਾਰਟ ਨੇ ਜਿਵੇਂ ਇਹਨੂੰ ਅਸੀਂ ਬਿਕ, ਸ਼ੈਡੋ ਜਾਂ ਫਿਰ ਟੇਲ ਕਹਿ ਸਕਦੇ ਹਾਂਗੇ। ਠੀਕ ਹੈ, ਅਤੇ ਹੁਣ ਆਪਾਂ ਅੱਗੇ ਗੱਲ ਕਰ ਦਿਆਂਗੇ ਕਿ ਕੈਂਡਲ ਰੈੱਡ ਵੀ ਹੁੰਦੀ ਹੈ, ਇੱਕ ਗਰੀਨ ਦੇਖਿਆ ਤੁਸੀਂ ਨੇ, ਅਤੇ ਰੈੱਡ ਕੈਂਡਲ ਵੀ ਹੁੰਦੀ ਹੈ। ਹੁਣ ਇਹ ਰੈੱਡ ਨੂੰ ਮਤਲਬ ਕਿ ਅਸੀਂ ਨੇ ਕਿਵੇਂ ਸਟੱਡੀ ਕਰਨਾ ਕਿ ਰੈੱਡ ਦੀ ਸਟਾਰਟਿੰਗ ਕਿੱਥੋਂ ਹੋਈ। ਰੈੱਡ ਦਾ ਦੇਖੋ ਲੋ ਅਤੇ ਹਾਈ ਤਾਂ ਸੇਮ ਰਹੂਗਾ ਰੇਟ ਆ ਜਿਹੜਾ,
ਬਟ ਉਹਦਾ ਚੇਂਜ ਕੀ ਹੋਊਗਾ, ਉਹਦਾ ਜਿਹੜਾ ਓਪਨ ਹੈ ਉਹ ਉੱਪਰੋਂ ਹੋਊਗਾ ਅਤੇ ਕਲੋਜ਼ ਕੀ ਹੋਊਗਾ ਉਹਦਾ ਨੀਚੇ। ਮੰਨ ਕੇ ਚੱਲੋ ਜਿਹੜੀ ਮਾਰਕੀਟ ਸੀ ਸਵੇਰੇ ਉਹਦਾ ਰੇਟ ਕਿੰਨਾ ਸੀ 70 ਰੁਪਏ ਸੀ, ਬਟ ਸ਼ਾਮ ਨੂੰ ਉਹਦਾ ਕਿੰਨਾ ਰਹਿ ਗਿਆ 50 ਰੁਪਏ ਰਹਿ ਗਿਆ। ਇਹਦਾ ਥੋੜ੍ਹਾ ਜਿਹਾ ਆਪਾਂ ਹੋਰ ਉਹ ਕਰ ਦਿਆਂਗੇ। ਅਤੇ ਨਾਲ ਕੀ ਹੈ ਵੀ ਜਿਹੜੀ ਤਾਂ ਗ੍ਰੀਨ ਦੇ ਵਿੱਚ ਕਲੋਜ਼ ਹੋਈ ਸੀ 50 ਤੋਂ ਲੈ ਕੇ 70 ਤੱਕ, ਉਹ ਤਾਂ 50 ਰੁਪਏ ਦੇ 20 ਰੁਪਏ ਦੇ ਪ੍ਰੋਫਿਟ ਦੇ ਵਿੱਚ ਕਲੋਜ਼ ਹੋਈ ਹੈ। ਜਿਹੜੀ ਕੈਂਡਲ ਗ੍ਰੀਨ ਹੈ, ਜਦੋਂ ਕੈਂਡਲ ਗ੍ਰੀਨ ਹੈ ਤਾਂ ਉਹਦਾ ਜਿਹੜਾ ਓਪਨ ਪ੍ਰਾਈਸ ਹੈ ਕਿ ਜਿੱਥੋਂ ਵੀ ਕੈਂਡਲ ਸਟਾਰਟ ਹੋਈ ਹੈ ਉਹਨੂੰ ਆਪਾਂ ਨੀਚੇ ਵਾਲਾ ਪਾਰਟ ਮੰਨਾਂਗੇ, ਔਰ ਜਿੱਥੇ ਜਾ ਕੇ ਉਹਦਾ ਕਲੋਜ਼ ਹੋਈ ਹੈ ਉਹਨੂੰ ਉੱਪਰ ਵਾਲਾ ਪਾਰਟ ਮੰਨਾਂਗੇ। ਉਹਦੇ ਉਲਟ ਜਿਹੜੀ ਰੈੱਡ ਹੈ, ਰੈੱਡ ਦਾ ਓਪਨ ਉੱਪਰੋਂ ਹੋਊਗਾ ਅਤੇ ਕਲੋਜ਼ ਉਹਦਾ ਨੀਚੇ ਹੋਊ। ਮੀਨਸ ਕਿ ਜਿਹੜੀ ਗ੍ਰੀਨ ਕੈਂਡਲ ਹੈ ਉਹ ਪ੍ਰੋਫਿਟ ਦੇ ਵਿੱਚ ਬੁੱਕ ਹੋਈ ਹੈ, ਪ੍ਰੋਫਿਟ ਦੇ ਵਿੱਚ ਕਲੋਜ਼ ਹੋਈ ਹੈ, ਅਤੇ ਜਿਹੜੀ ਰੈੱਡ ਹੈ ਉਹ ਲੋਸ ਦੇ ਵਿੱਚ ਕਲੋਜ਼ ਹੋਈ ਹੈ। ਸੋ ਇਹਨੂੰ ਜੇ ਕੋਈ ਡਾਊਟ ਹੈ ਤਾਂ ਦੁਬਾਰਾ ਆਪਾਂ ਰਿਪੀਟ ਕਰ ਦਿੰਦੇ ਹਾਂ, ਜੇ ਕਿਸੇ ਨੂੰ ਕੁਛ ਨਹੀਂ ਸਮਝ ਆਇਆ। ਜੇ ਸਾਰਿਆਂ ਨੂੰ ਕਲੀਅਰ ਹੈ ਤਾਂ ਫਿਰ ਅੱਗੇ ਚੱਲਦੇ ਆਪਾਂ। ਹਾਂਜੀ ਅਮਨ ਜੀ, ਹੈਲੋ ਹੈਲੋ ਅਮਨ ਜੀ, ਹੈਲੋ ਹੈਲੋ ਹਾਂਜੀ, ਕਿਸੇ ਨੂੰ ਕੋਈ ਡਾਊਟ ਹੋਵੇ? ਚਲੋ ਫਿਰ ਅੱਗੇ ਚੱਲਦੇ ਆਪਾਂ। ਅਤੇ ਹੁਣ ਇੱਕ ਕੈਂਡਲ ਗ੍ਰੀਨ ਹੁੰਦੀ ਹੈ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ, ਅਤੇ ਇੱਕ ਕੀ ਹੁੰਦੀ ਹੈ ਰੈੱਡ। ਜਿਹੜੀ ਕੈਂਡਲ ਗ੍ਰੀਨ ਹੈ ਉਹ ਸਾਨੂੰ ਕੀ ਦੱਸਦੀ ਹੈ ਕਿ ਮਾਰਕੀਟ ਹੈ ਜਿਹੜੀ ਅਪ ਸਾਈਡ ਨੂੰ ਗਈ ਹੈ, ਕਿ ਮਾਰਕੀਟ ਦਾ ਬਿਹੇਵੀਅਰ ਉੱਪਰ ਨੂੰ ਹੈ, ਮੀਨਸ ਕਿ ਪ੍ਰੋਫਿਟ ਵਾਲੇ ਪਾਸੇ ਜਾ ਰਹੀ ਹੈ। ਜਦੋਂ ਮਾਰਕੀਟ ਪ੍ਰੋਫਿਟ ਵਾਲੇ ਪਾਸੇ ਜਾਂਦੀ ਹੋਵੇ ਉਹਨੂੰ ਅਸੀਂ ਕੀ ਬੋਲਦੇ ਹਾਂ, ਬੁਲਿਸ਼, ਕਿ ਮਾਰਕੀਟ ਕੀ ਹੈ, ਬੁਲਿਸ਼ ਹੈ। ਇਹਦੇ ਉਲਟ ਜਦੋਂ ਕੈਂਡਲ ਜਿਹੜੀ ਕੈਂਡਲ ਹੈ ਉਹ ਕੀ ਹੋਵੇ, ਰੈੱਡ ਹੋਵੇ, ਉਹ ਤੋਂ ਸਾਨੂੰ ਕਲੀਅਰ ਕੀ ਹੁੰਦਾ ਹੈ ਕਿ ਜਿਹੜਾ ਮਾਰਕੀਟ ਦਾ ਬਿਹੇਵੀਅਰ ਆ ਉਹ ਕੀ ਹੈ, ਡਾਊਨ ਸਾਈਡ ਨੂੰ ਹੈ, ਅਤੇ ਉਹਨੂੰ ਅਸੀਂ ਕੀ ਬੋਲਦੇ ਹਾਂ, ਬੀਅਰਿਸ਼। ਜੇ ਤੁਸੀਂ ਆਮ ਅੱਗੇ ਜਾ ਕੇ ਸੁਣੋਗੇ ਕਿ ਮਾਰਕੀਟ ਬੁਲਿਸ਼ ਹੈ ਜਾਂ ਬੀਅਰਿਸ਼ ਹੈ, ਤਾਂ ਇਹਦਾ ਮਤਲਬ ਕੀ ਹੋਊਗਾ, ਜੇ ਬੁਲਿਸ਼ ਹੈ ਤਾਂ ਉਹਦਾ ਜਿਹੜਾ ਮਤਲਬ ਕਿ ਆਪਾਂ ਕਹਦੇ ਟਰੈਂਡ ਹੈ ਉਹ ਅਪ ਸਾਈਡ ਦਾ, ਅਤੇ ਜੇ ਬੀਅਰਿਸ਼ ਹੈ ਤਾਂ ਉਹਦਾ ਜਿਹੜਾ ਟਰੈਂਡ ਹੈ ਉਹ ਕੀ ਹੈ, ਡਾਊਨ ਸਾਈਡ ਦਾ। ਸੋ ਜਿਹੜਾ ਕੱਲ੍ਹ ਦਾ ਕਨਸੈਪਟ ਹੈ, ਕੱਲ੍ਹ ਨੂੰ ਆਪਾਂ ਸਿੱਖਾਂਗੇ ਕਿ ਕੈਂਡਲ ਦੇ ਨਾਮ ਕੀ ਨੇ, ਕਿਵੇਂ ਕਿਵੇਂ ਇਹ ਕੰਮ ਕਰਦੀਆਂ ਨੇ, ਕਿਵੇਂ ਸਾਨੂੰ ਪ੍ਰੋਫਿਟ ਦਿੰਦੀਆਂ ਨੇ। ਉਹ ਸਾਰਾ ਦਾ ਸਾਰਾ ਕੀ ਹੈ, ਦੇਖੋ ਜਿਵੇਂ ਸਪੋਜ਼ ਕਰੋ ਕਿ ਸਾਨੂੰ ਪਤਾ ਲੱਗ ਗਿਆ ਕਿ ਆਹ ਜਗ੍ਹਾ 'ਤੇ ਜਾ ਕੇ ਅਸੀਂ ਨੇ ਟ੍ਰੇਡਿੰਗ ਅਕਾਊਂਟ ਖੋਲ੍ਹਣਾ, ਅਤੇ ਇੱਥੇ ਜਾ ਕੇ ਅਸੀਂ ਨੇ ਆਰਡਰ ਪਲੇਸ ਕਰਨਾ, ਔਰ ਕੈਂਡਲ ਬਾਰੇ ਪਤਾ ਲੱਗ ਗਿਆ। ਬਟ ਮੇਨ ਸਿੱਖਣਾ ਕੀ ਆਪਾਂ ਨੇ, ਉਹ ਸਾਰੇ ਦਾ ਸਾਰਾ ਇਹੀ ਹੈ ਕਿ ਜਿਵੇਂ ਆਪਣੇ ਸ਼ੂਟਿੰਗ ਸਟਾਰ, ਹੈਂਗਿੰਗ ਮੈਨ, ਇਨਵਰਟਡ ਹੈਮਰ ਹੈ ਨਾ, ਇਹ ਸਾਰੇ ਦੇ ਸਾਰੇ ਜਿਹੜੇ ਕੈਂਡਲਾਂ ਇਹਨਾਂ ਦੇ ਨਾਮ ਨੇ, ਇਹ ਕੰਮ ਕਿਵੇਂ ਕਰਦੀਆਂ ਨੇ। ਮੇਨ ਸਿੱਖਣ ਵਾਲਾ ਲੌਜਿਕ ਇਹੀ ਹੈ ਕਿ ਕੈਂਡਲ ਨੂੰ ਸਟੱਡੀ ਕਰਕੇ, ਕੈਂਡਲ ਨੂੰ ਪ੍ਰੋਪਰ ਦੇਖ ਕੇ ਅਸੀਂ ਨੇ ਟ੍ਰੇਡ ਕਿਵੇਂ ਕਰਨੀ ਹੈ। ਉਹ ਚੀਜ਼ਾਂ ਆਪਾਂ ਕੱਲ੍ਹ ਨੂੰ ਹੋਰ ਕਲੀਅਰ ਕਰਾਂਗੇ, ਅਤੇ ਇਕੱਲੇ ਕੈਂਡਲ ਦੇ ਨਾਮ ਪਲੱਸ ਉਹਨਾਂ ਦਾ ਕੰਮ, ਔਰ ਆਪਾਂ ਨੇ ਉਹ ਕੈਂਡਲ ਦੇ ਉੱਪਰ ਟ੍ਰੇਡ ਕਰਨੀ ਕਦੋਂ ਹੈ। ਕੋਈ ਇਹ ਜ਼ਰੂਰੀ ਨਹੀਂ ਹੁੰਦਾ ਕਿ ਜਦੋਂ ਸਾਨੂੰ ਮੰਨ ਕੇ ਚਲੋ ਸ਼ੂਟਿੰਗ ਸਟਾਰ ਜਾਂ ਆਪਾਂ ਕਹਦੇ ਹੈਮਰ ਜੋ ਕੈਂਡਲ ਮਿਲ ਗਈ ਉੱਥੇ ਟ੍ਰੇਡ ਉਹ ਕਰ ਦਿਓ। ਉਹਦੇ ਨਾਲ ਹੋਰ ਵੀ ਚੀਜ਼ਾਂ ਬਹੁਤ ਮੈਟਰ ਕਰਦੀਆਂ ਨੇ, ਜਿਵੇਂ ਸਪੋਰਟ, ਰੈਜ਼ਿਸਟੈਂਸ ਹੋ ਗਿਆ ਨਾ, ਟਰੈਂਡ ਲਾਈਨ ਹੋ ਗਈ, ਇਹ ਆਪਾਂ ਅੱਗੇ ਕਲੀਅਰ ਕਰਾਂਗੇ। ਸੋ ਅੱਜ ਵਾਲਾ ਜਿਹੜਾ ਇਹ ਕਨਸੈਪਟ ਸੀਗਾ ਕੈਂਡਲ ਨੂੰ ਲੈ ਕੇ, ਇਹ ਆਪਣਾ ਇੰਨਾ ਹੀ ਸੀ, ਅਤੇ ਅੱਗੇ ਜਾ ਕੇ ਹੁਣ ਦੁਬਾਰਾ ਆਪਾਂ